ਮਾਰ ਅੱਗੇ ਕਿਸੇ ਦਾ ਵੱਸ ਨਹੀਂ ਚੱਲਦਾ। ਇਸ ਦੀ ਉਦਾਹਰਣ ਹੈ ਇਹ ਤਸਵੀਰਾਂ, ਜਦੋਂ ਕਿਸਾਨ ਆਪਣੀ ਹੀ ਪੱਕੀ ਹੋਈ ਫਸਲ ਨੂੰ ਟਰੈਕਟਰ ਨਾਲ ਵਾਹੁਣ ਲਈ ਮਜਬੂਰ ਹੋ ਗਿਆ। ਬੀਤੇ ਦਿਨ ਆਈ ਤੇਜ਼ ਹਨੇਰੀ ਬਾਰਿਸ਼ ਤੇ ਗੜੇਮਾਰੀ ਨੇ ਕਿਸਾਨਾਂ ਦੀ 23 ਏਕੜ ਚ ਬੀਜੀ ਕਣਕ, 30 ਏਕੜ ਚ ਤਰਬੂਜ, ਖੀਰਾ, ਕੱਦੂ ਤੇ ਕਰੇਲੀ ਦੀ ਫਸਲ ਨੂੰ ਬਰਬਾਦ ਕਰ ਦਿੱਤਾ। ਪੀੜਤ ਕਿਸਾਨ ਦੇ ਮੁਤਾਬਿਕ ਉਸਨੇ ਇਹ ਜ਼ਮੀਨ ਪਿਛਲੇ ਲੰਬੇ ਸਮੇਂ ਤੋਂ ਠੇਕੇ ਤੇ ਲਈ ਹੋਈ ਸੀ ਤੇ ਉਹਨਾਂ ਦੇ ਵੱਲੋਂ ਇੱਥੇ ਮਹਿੰਗੇ ਹਾਈਬ੍ਰਿਡ ਬੀਜਾਂ ਦੇ ਨਾਲ ਫਸਲਾਂ ਦੀ ਕਾਸ਼ਤ ਕੀਤੀ ਗਈ ਸੀ, ਕਿਉਂਕਿ ਅਕਸਰ ਹੀ ਕਿਸਾਨਾਂ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਕਣਕ, ਝੋਨੇ ਤੋਂ ਇਲਾਵਾ ਵੀ ਬਾਕੀ ਫਸਲਾਂ ਦੀ ਬਿਜਾਈ ਕਰੋ ਤੇ ਇਹਨਾਂ ਕਿਸਾਨਾਂ ਵੱਲੋਂ ਵੀ ਅਜਿਹਾ ਹੀ ਕੀਤਾ ਗਿਆ। ਪਰ ਕੁਦਰਤ ਦੀ ਮਾਰ ਕਾਰਨ ਜਿੱਥੇ ਬਾਕੀ ਕਿਸਾਨਾਂ ਦੀਆਂ ਕਣਕਾਂ ਖਰਾਬ ਹੋਈਆਂ, ਇਸ ਕਿਸਾਨ ਨੂੰ ਵੀ ਭਾਰੀ ਨੁਕਸਾਨ ਦਾ ਸਾਹਮਣਾ ਕਰਨਾ ਪਿਆ। ਉਹਨਾਂ ਨੇ ਦੱਸਿਆ ਕਿ ਇਸ ਫਸਲ ਤੋਂ ਉਹਨਾਂ ਨੂੰ ਬਹੁਤ ਉਮੀਦ ਸੀ, ਫਸਲ ਪੱਕਣ ਨੂੰ ਵੀ ਸਿਰਫ 10 ਦਿਨ ਹੀ ਰਹਿ ਗਏ ਸਨ, ਪਰ ਗੜੇਮਾਰੀ ਨੇ ਉਹਨਾਂ ਦਾ ਲੱਕ ਹੀ ਤੋੜ ਕੇ ਰੱਖ ਦਿੱਤਾ। ਉਹਨਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਬਰਸਾਤ ਅਤੇ ਗੜੇਮਾਰੀ ਕਾਰਨ ਨੁਕਸਾਨੀ ਫਸਲ ਦਾ ਉਹਨਾਂ ਨੂੰ ਸਰਕਾਰ ਮੁਆਵਜ਼ਾ ਦੇਵੇ। ਅੱਜ ਮੈਂ ਜਿਹੜਾ ਕਿੰਨੀ ਕਿਹੜੀ ਕਿਹੜੀ ਫਸਲ ਦਾ ਨੁਕਸਾਨ ਹੋਇਆ ਜੀ? ਇਹ ਢਵਾਣਾ, ਕੱਦੂ, ਕਰੇਲਾ, ਖੀਰਾ, ਕਣਕ ਕੁਛ ਵੀ ਛੱਡਿਆ ਨਹੀਂ ਇੱਥੇ, ਕੁਛ ਵੀ ਮਤਲਬ ਤੁਸੀਂ ਚਾਰ ਚਪੇਰੇ ਨਿਗਾਹ ਮਾਰ ਕੇ ਦੇਖ ਲਓ ਜੇ ਕੁਛ ਵੀ ਬਚਿਆ ਹੈ, ਇੱਥੇ ਕੁਛ ਵੀ ਨਹੀਂ ਛੱਡਿਆ। ਅਤੇ ਫਸਲ ਕਿੱਥੇ ਕਿਸ ਹੱਦ ਤੱਕ ਜਿਹੜੀ ਪੱਕ ਗਈ ਸੀ ਜਿਹੜੀ? ਭਾਜੀ ਫਸਲ ਸਿਰਫ 10 ਦਿਨ ਦੀ ਫਸਲ ਹੀ ਰਹਿ ਗਈ, 10 ਦਿਨ ਤੱਕ ਸਭ ਕੁਛ ਮਤਲਬ ਕਲੀਅਰ ਹੋ ਜਾਣਾ ਸੀ, ਇਹਦੇ ਸਭ ਕੁਛ ਉੱਜੜ ਗਏ, ਕੁਛ ਵੀ ਨਹੀਂ ਛੱਡਿਆ। ਪਰਮਾਤਮਾ ਨੇ 90 ਕਰੋਪੀ ਆਈ ਆ, 25 ਅਪ੍ਰੈਲ ਨੂੰ ਲੜਾਈ ਹੋ ਜਾਣੀ, ਅਤੇ ਪਹਿਲਾਂ ਦੇਖੋ ਪਹਿਲਾਂ ਝੋਨੇ ਨੇ ਮਾਰਤਾ, ਉਹਦਾ ਮੁਆਵਜ਼ਾ ਅੱਧੇ ਦਿਨ ਮਿਲਿਆ, ਅੱਧੇ ਦਿਨ ਨਹੀਂ ਮਿਲਿਆ। ਅਤੇ ਹੁਣ ਜੇ ਸਾਨੂੰ ਥੋੜ੍ਹੀ ਬਹੁਤੀ ਆਸ ਆ ਸਬਜ਼ੀ ਦੇ ਹੀ, ਅਤੇ ਇਹ ਵੀ ਪਰਮਾਤਮਾ ਨੇ ਸਾਡੇ ਨਾਲ ਬਹੁਤ ਮਾੜਾ ਕੀਤਾ, ਅਸੀਂ ਕੀ ਕਰ ਸਕਦੇ ਹਾਂ? ਅਸੀਂ ਤਾਂ ਬਸ ਸਿਰਫ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਦੀ ਕੁਛ ਮਦਦ ਕੀਤੀ ਹੈ, ਕੁਛ NRI ਵੀਰ ਉਹਨਾਂ ਨੂੰ ਕਹਿੰਦੇ ਕਿ ਇਹਨਾਂ ਦੀ ਮਦਦ ਕਰੋ, ਕੋਈ ਗੂਗਲ ਪੇ ਇਹਨਾਂ ਨੰਬਰ ਦੇਵਾਂਗੇ ਅਤੇ ਉੱਥੇ ਕੁਛ ਵੀਰ ਮੰਨ ਲਓ ਇਹਨਾਂ ਦੀ ਮਦਦ ਕਰਨ। ਆਪਾਂ ਚਾਹੁੰਦੇ ਹਾਂ ਕਿ ਜਦੋਂ ਬੰਦਾ ਦੇਖੋ ਫਾਹ ਲੈ ਕੇ ਮਰ ਜਾਂਦਾ, ਆਪਾਂ ਫਿਰ ਉਹਦੀ ਮਦਦ ਕਰਦੇ ਹਾਂ, ਹੈ ਨਾ? ਅਤੇ ਇਹ ਤੋਂ ਚੰਗਾ ਨਹੀਂ ਕਿ ਜੇ ਬੰਦਾ ਮਰੇ ਨਾ, ਆਪਾਂ ਉਹਦੀ ਪਹਿਲੋਂ ਮਦਦ ਕਰੀਏ ਤਾਂ ਬਹੁਤ ਵਧੀਆ ਵਾ, ਠੀਕ ਨਹੀਂ? ਇਹ ਜੋ ਬਾਰਿਸ਼ ਹੋਈ ਰਾਤ ਕੋ, ਆਪ ਕਿਆ ਨੁਕਸਾਨ ਹੋਇਆ ਆਪਕੋ, ਕੌਨ ਸੀ ਫਸਲ ਦੇ? ਅਜੇ ਧਵਾਣਾ ਸੀ, ਕੱਦੂ ਵੀ ਸੀ ਅਤੇ ਆ ਖੀਰਾ ਵੀ ਕਾਫੀ 25 ਕਿੱਲਿਆਂ ਦਾ ਲਗਭਗ ਇੱਥੇ ਨੁਕਸਾਨ ਹੋਇਆ ਸਾਡਾ। ਠੀਕ ਆ, ਅਤੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਸਬਜ਼ੀ ਖੇਤੀ ਕਰਦੇ? ਇੱਥੇ ਖੇਤੀ ਕਰਦੇ 10 ਸਾਲ ਤਾਂ ਇੱਧਰ ਹੋ ਗਏ, ਬਾਕੀ ਉੱਧਰ ਬਟਾਲੇ ਦੇ ਏਰੀਏ 'ਚ ਸੀ, ਤਕਰੀਬਨ ਜਨਮ ਸਾਡਾ ਇੱਥੇ ਦਾ ਜੀ। ਅੱਛਾ ਅੱਛਾ, ਹਾਂਜੀ, 80 ਸਾਲ ਮੋਟਾ ਮੋਟਾ ਸਾਰੀਆਂ ਸਾਡੀਆਂ ਬਣੀਆਂ ਸੀਗੀਆਂ, ਪਾਣੀ ਦੇ ਝੋਲੇ 'ਚ ਮਾਰ ਲਿਆ। ਅਤੇ ਕਿੰਨਾ ਕੁ ਨੁਕਸਾਨ ਹੋ ਗਿਆ? ਨੁਕਸਾਨ ਲਗਭਗ ਲਾ ਲਾ ਸਾਹਿਬ 25-40 ਹਜ਼ਾਰ ਰੁਪਏ ਕਿਲੋ ਦਾ, ਤਾਂ ਬੀਜ ਆ ਨੋਰਮਲ ਦਾ ਖਰਚਾ, ਬਾਕੀ 4 ਬੋਰੇ 5 ਬੋਰੇ ਡਾਇਆ ਤਾਂ ਪਹਿਲੀ ਪਹਿਲੇ ਕਿੱਲੇ 'ਚ ਪੈ ਜਾਂਦੇ ਆ, ਤਾਂ ਖਰਚਾ ਲਗਭਗ 25-20 ਹਜ਼ਾਰ ਰੁਪਏ ਕਿੱਲੇ ਦਾ ਪਾਣੀ ਜਾਂਦਾ, ਬਾਕੀ ਲੇਬਰ ਖਰਚਾ ਵੱਖਰਾ। ਮੰਗ ਕੀ ਕਰਦੇ ਸਰਕਾਰ ਤੋਂ? ਕੀ ਕਰ ਸਕਦੇ ਜੀ, ਸਰਕਾਰ ਨੇ ਸਾਨੂੰ ਕੀ ਦੇਣਾ, ਨੇ ਵੱਧ ਤੋਂ ਵੱਧ 20 ਦਾ ਖਰਚਾ ਦੇ ਦੇਗੀ, ਹੋਰ ਅਸੀਂ ਕੀ ਆਸ ਕਰ ਸਕਦੇ? ਪਹਿਲਾਂ ਸਾਨੂੰ ਕੀ ਦਿੱਤਾ, ਝੋਨਾ ਸਾਡਾ ਰੁੜ ਗਿਆ, 6800 ਰੁਪਈਆ ਕਿੱਲੇ ਦਾ ਆਇਆ, ਉਹ ਵੀ ਅੱਧਿਆਂ ਨੂੰ ਆਇਆ, ਅੱਧਿਆਂ ਨੂੰ ਨਹੀਂ ਆਇਆ ਜੀ।